ਹਾਂ ਵੀ ਦੋਸਤੋ, ਤੁਸੀਂ ਸਾਰੇ ਉਮੀਦ ਕਰਦੇ ਠੀਕ ਠਾਕ ਹੋਵੋਗੇ। ਕਣਕਾਂ ਵੱਢ ਲਈਆਂ ਆਪਾਂ, ਝੋਨੇ ਦਾ ਵੀ ਕੰਮ ਆਪਣਾ ਤਕਰੀਬਨ ਨਿਬੜ ਗਿਆ ਵਾ, ਅਤੇ ਆਪਣਾ ਭਰਾ ਨਵਦੀਪ ਜਲਵੇੜਾ ਉਹ ਪੁਲਸਰ ਹਿਰਾਸਤ 'ਚ ਆ, ਜੇਲ੍ਹ ਦੇ ਵਿੱਚ ਆ। ਸਰਕਾਰ ਨੇ ਉਹ 'ਤੇ ਬਹੁਤ ਜ਼ਬਰ ਢਾਇਆ, ਕਿਉਂਕਿ ਉਹ ਲਗਾਤਾਰ ਆਪਣੇ ਕਿਸਾਨੀ ਸੰਘਰਸ਼ ਵਾਸਤੇ ਲਗਾਤਾਰ ਉਹਨੇ ਬਹੁਤ ਜੱਦੋਜਹਿਦ ਕੀਤੀ, ਮਿਹਨਤ ਕੀਤੀ। ਸਰਕਾਰ ਹੁਣ ਬਿਲਕੁਲ ਉਹ 'ਤੇ ਬਦਲਾ ਲਊ, ਕਾਰਵਾਈ ਕਰਕੇ। ਤੁਸੀਂ ਸਾਰਿਆਂ ਨੇ ਸੁਣਿਆ ਹੀ ਆ ਵੱਖ ਵੱਖ ਇੰਟਰਵਿਊਆਂ ਦੇ ਵਿੱਚ ਵੀ ਉਹ 'ਤੇ ਕਿੰਨਾ ਤਸ਼ੱਦਦ ਹੋਇਆ। ਸੋ ਆਪਾਂ ਪ੍ਰੋਗਰਾਮ ਰੱਖਿਆ ਵਾ ਨਵਦੀਪ ਜਲਵੇੜੇ ਨੂੰ ਰਿਹਾਅ ਕਰਾਉਣ ਵਾਸਤੇ 17 ਤਰੀਕ ਦਾ। 17 ਤਰੀਕ ਨੂੰ SSP ਅੰਬਾਲਾ ਦੇ ਆਪਾਂ ਵੱਡਾ ਇਕੱਠ ਕਰ ਰਹੇ ਹਾਂ। ਸੋ ਜਿੰਨੇ ਵੀ ਵੀਰ, ਜਿੱਥੋਂ ਤੱਕ ਵੀ ਆਵਾਜ਼ ਮੇਰੀ ਜਾਊਗੀ ਇਹ, ਜਾਂ ਜਿੱਥੋਂ ਤੱਕ ਮੇਰੀ ਆਵਾਜ਼ ਤੁਸੀਂ ਪਹੁੰਚਾਓਗੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੇਕਰ ਸਾਰਿਆਂ ਭਰਾਵਾਂ ਤੱਕ ਪਹੁੰਚ ਜੇ। ਅਤੇ ਜਿੱਥੇ ਆਮ ਲੋਕਾਂ ਨੂੰ ਬੇਨਤੀ ਕਰਦੇ ਹਾਂ, ਜੋ ਜਥੇਬੰਦੀ 'ਚ ਨਹੀਂ ਗਏ, ਉਹ ਵੀ ਵੱਧ ਤੋਂ ਵੱਧ ਗਿਣਤੀ 'ਚ ਪਹੁੰਚਣ। ਅਤੇ ਜਥੇਬੰਦੀ ਦੇ ਜਿੰਨੇ ਵੀ ਯੂਨਿਟ ਆ, ਜਿੱਥੇ ਜਿੱਥੇ ਕਿਸਾਨ ਜਥੇਬੰਦੀ ਦੇ ਬੰਦੇ ਬੈਠੇ ਆ, ਕੋਈ ਵੀ ਇਹੋ ਜਿਹਾ ਪਿੰਡ ਜਾਂ ਇਹੋ ਯੂਨਿਟ ਨਾ ਹੋਵੇ ਜਿਹੜਾ 16 ਤਰੀਕ ਨੂੰ ਮੋਰਚੇ 'ਤੇ ਨਾ ਪਹੁੰਚੇ। ਸੋ ਸਾਰੇ ਭਰਾ ਮੋਰਚੇ 'ਤੇ ਪਹੁੰਚੋ। ਕੰਮ ਦਾ ਕਰਕੇ ਤੁਸੀਂ ਕਾਫੀ ਦੇਰ ਹੋ ਗਈ ਆ ਮੋਰਚੇ ਤੋਂ ਪਾਸੇ ਰਹੇ ਆ, ਇੱਥੇ ਖੜੀਆਂ ਟਰਾਲੀਆਂ ਵਾਲੇ ਦੇਖੋ ਆ ਕੇ, ਬਾਰਿਸ਼ਾਂ ਹੋਈਆਂ ਵਾ, ਤਰਪਾਲਾਂ ਤਰਪੂਲਾਂ ਚੈੱਕ ਕਰੋ, ਵਿੱਚ ਜਿਹੜਾ ਸਮਾਨ ਪਿਆ ਉਹ ਉਹਦਾ ਚੈੱਕ ਕਰੋ, ਅਤੇ ਕਈਆਂ ਸਾਧਨਾਂ ਦੀ ਹਵਾ ਉਹ ਨਿਕਲੀ ਵੀ ਹੋਈ ਆ ਟਾਇਰਾਂ ਦੀ, ਉਹ ਵੀ ਆਪਾਂ ਇੱਥੇ ਆ ਕੇ ਤਿਆਰੀ ਕਰੋ। ਇਸ ਕਰਕੇ ਸਾਰੇ ਦੇ ਸਾਰੇ ਭਰਾ ਜਿੰਨੇ ਵੀ ਆ, 16 ਤਰੀਕ ਨੂੰ ਮੋਰਚੇ 'ਤੇ ਪਹੁੰਚੋ, ਤਾਂ ਕਿ ਆਪਾਂ ਨਵਦੀਪ ਵਾਲੇ ਪ੍ਰੋਗਰਾਮ ਨੂੰ ਪੂਰੇ ਜ਼ੋਰ ਸ਼ੋਰ ਨਾਲ ਲਾਗੂ ਕਰ ਸਕੀਏ, ਅਤੇ ਉਸ ਵੀਰ ਨੂੰ ਆਪਾਂ ਜੇਲ੍ਹ 'ਚੋਂ ਕਢਾ ਸਕੀਏ। ਮਿਲਦੇ ਹਾਂ ਫਿਰ ਸਾਰੇ ਆਪਾਂ 16 ਤਰੀਕ ਨੂੰ ਮੋਰਚੇ 'ਤੇ। ਸੋ ਇਹਨੂੰ ਸਾਰਿਆਂ ਵੀਰਾਂ ਤੱਕ ਪਹੁੰਚਾਓ, ਕੋਈ ਵੀ ਯੂਨਿਟ ਇਹੋ ਜਿਹਾ ਨਾ ਹੋਵੇ, ਕੋਈ ਵੀ ਆਗੂ, ਬਲਾਕ, ਜ਼ਿਲ੍ਹਾ, ਸਾਰਿਆਂ ਦੀ ਜ਼ਿੰਮੇਵਾਰੀ ਆ ਵੀ ਸਾਰੇ ਬਲਾਕਾਂ ਦੇ, ਜ਼ਿਲ੍ਹਿਆਂ ਦੇ ਆਗੂ ਸਮੇਤ ਜਿਹੜੇ ਉਹਨਾਂ ਦੇ ਅੰਦਰ ਪਿੰਡ ਪੈਂਦੇ ਆ, ਉਹ ਸਾਰੇ ਦੇ ਸਾਰੇ ਲੈ ਕੇ ਇੱਥੇ ਪਹੁੰਚੋ, 16 ਤਰੀਕ ਨੂੰ ਮੋਰਚੇ 'ਤੇ ਸ਼ੰਭੂ ਪਹੁੰਚੋ। ਧੰਨਵਾਦ।